ਸਾਡੇ ਇਸ਼ੂ ਸਿੰਘ ਜੀ ਖਨਾਲ ਤੋਂ ਆਏ ਨੇ ਸੁਨਾਮ ਦੇ ਕੋਲੋਂ ਮੈਂ ਉਹਨਾਂ ਨੂੰ ਮੇਜ ਕਰਾਂਗਾ ਉਹ ਜੀ ਐਮ ਸਾਹਿਬ ਦੇ ਬੈਜਲੌਨ ਇਸ਼ੂ ਸਿੰਘ ਇਸ਼ੂ ਸਿੰਘ ਜੀ ਖਨਾਲ ਅੱਜਣਾ मैं श्रीमान जेठ सिंह जी बेनती करांगा साढ़े जिहड़े दे मुख मेहमान ने उन्हां नूं राजा राम सियाण जी दे बैज लाउणगे रजिस्ट्रार असिस्टेंट रजिस्ट्रार हाँ जी लो जी पुराने देखो उतर के आ कहाँ उतर के ही मुड़ लीजिए ना टैंक कैसे नछत्र सिंह जी दी पास ने स्टूडेंट सप्लाई डिपार्टमेंट उन्होंने बेनती करना वो प्रधानगी मंडल में हाजिर हो सर नछत्र सिंह सर उन्होंने बेनती करना साढ़े डीएफएस साहब के बैठ लो रिश्ता बड़ा प्यारा है इन्होंने रूह सस्ता रिश्ता है क्योंकि कई लोग तो इन्हों कटाई च पा देंगे पर मैं कहना भी जिसे धी बन गई इन्होंने सेवा बहुत कर रहे सारे इतने जो भी कोई बच्चे तो वो भी अगे आ जाओ प्रिंसीपल साहब अगे आ जाओ जी थोड़ा जहाँ उसे मुझे होर लगा दें पिछली पिछली बार बिठा दें बैजा की रस्म जी है समाप्त करने वाले आ रहे हैं दो सारे लोगों में आदमी बनी गए समय से जे अभी कुछ पाबंद नहीं है इस करके अभी भी उन्हें ही आ जाने क्योंकि तो समय से 11 बजे जिसे अभी देखते हाँ वो हर स्टेज के उ सू मिलते हैं मेरी मुराद प्रोफेसर मीत खट्टा जी को उन्होंने मैं बेनती करना क्योंकि एक होर थोड़ा दस दिए असी हर बुलाने
तहमल नाल सुनना है। असी हर बंदे नूं अद्धा अद्धा घंटा टाइम दिता है, क्योंकि जो दो मिनट लाइए असी कि दो मिनट फलाना सिंह बोलूगा, दो मिनट फलाना सिंह बोलूगा, पांच मिनट फलाना बोलूगा, ना साढ़े कुछ पल्ले पै जाए, कहने वाला बंदा अपनी गल अधूरी लैके घर में चला जाए। प्रोफेसर मीर खंडा जी PhD ने, डॉक्टर ने, कॉलेज रणवीर कॉलेज के रिटायर हुए हैं। मैं उन्होंने बेनती करना भी वो आपते डॉक्टर साहब बारे अपने प्रचार पेश पेश कर डॉक्टर मीर खंडा जी। डॉक्टर अंबेडकर जी ने जन्म दिहाड़े से 71 हुए थे शासन वैगुरु जी का खालसा श्री वैगुरु जी प्रधानगी मंडल श्री राजा राम जी साढ़े को पहुंचे ने, साथी गुरजीत कदर पाजरी जी वो भी बड़े अच्छे राइटर ने, साड़ी घूम के लिए बहुत बढ़िया एक मैगजीन कढ रहे ने, हाशिया मैगजीन है, तो सामने बैठे हुए ने बहुत प्यारे दोस्तों भैनों। मैं खुशी होती है जो तो मेरे लोग अपने रहबर याद करते हैं, कैंत जी, हरजीत जी, ये सारे मेरे प्यारे मित्र ने, दर्शन सिंह जी जेडे के उदों तो चले हुए ने, जदों तो चेतनता का जोड़ा बीज है बाबू काशीराम जी ने साढ़े भारत के पैदा किया, लोगों ने अंदर चेतना पैदा की सी, ये सारे लोग बाप से शुरू हुए। अज जी बाड़ी है साड़ी जी पूरी भरपूर है फलों के नाल उतों तक पहुँचे ने, क्योंकि कौमां उ होंदिया ने जड़िया अपने रहबरां याद करदियां ने। डॉक्टर अंबेडकर जी साड़ी कौम के वो रहबर ने जिन्होंने साड़ी कौम को बहुत अगर अगे तक उच्चा किया, उन्होंने जीवन का बल दसिया, लड़न का बल दसिया। मैं पूना पैक्ट की गल करना, मैं विशा पूना पैक्ट दिता गया, मैं गल करा 1930 की जो मंदिर सी काला राम मंदिर नासिक दे विच, जिथे डॉक्टर अंबेडकर जी ने पहली इतिहासिक जिहड़ी सी जंग नूं जन्म दिता, संघर्ष नूं जन्म दिता, मेरे लोगों नूं जागरूक किया कि मंदिरां दे विच साडा भी हक है, इन्हां मंदिरां च पूजा करन दा साडा भी हक है। उन्होंने मंदिर दे विच बढ़न दे लई लोगों नूं चेतन किया, ओह दिन रात उत्ते पहरा दिता गया, बगावत की गई, पुलिस वाले होर दुनिया बड़ी रही। ਉਹ ਇੱਕ ਦਿਨ ਆ ਗਿਆ ਕਿ ਵੀ ਉਹਨਾਂ ਨੇ ਰਾਮ ਮੂਰਤੀ ਦੀ ਯਾਤਰਾ ਕਰਦੀ ਸੀ, ਤਾਂ ਉਸ ਵੇਲੇ ਲੋਕ ਜਿਹੜੇ ਰਾਮ ਦੇ ਪੁਜਾਰੀ ਸੀਗੇ, ਹਿੰਦੂ ਸੀਗੇ, ਇਹਨਾਂ ਨੇ ਜਦੋਂ ਯਾਤਰਾ ਸ਼ੁਰੂ ਕੀਤੀ, ਸਾਡੇ ਲੋਕਾਂ ਨੇ ਉਹਨਾਂ ਦਾ ਵਿਰੋਧ ਕੀਤਾ, ਡਾਕਟਰ ਅੰਬੇਦਕਰ ਜੀ ਨੇ ਵਿਰੋਧ ਕੀਤਾ। ਇੱਕ ਨੌਜਵਾਨ ਨੇ ਭੱਜ ਕੇ ਜਾ ਕੇ ਉਹ ਜਿਹੜੀ ਰੱਥ ਯਾਤਰਾ ਸੀ ਰੱਥ ਨੂੰ ਫੜ ਕੇ ਖਿੱਚ ਲਿਆ, ਉਹਨੂੰ ਰੋੜਿਆ, ਸੋਟੀਆਂ, ਪਤਾ ਨਹੀਂ ਕਿੰਨੇ ਉਹਦੇ 'ਤੇ ਜ਼ੁਲਮ ਹੋਏ, ਅੱਧ ਬੋਇਆ ਕਰਕੇ ਸੁੱਟ ਦਿੱਤਾ। ਉਹ ਮਨੁੱਖ ਸਾਡਾ ਪਹਿਲਾ ਯੋਧਾ ਜਿਹਨੇ ਜੰਗ ਲੜੀ ਕਿ ਕਾਹਦੀ ਖਾਤਰ, ਆਪਣੇ ਹੱਕ ਦੀ। ਇਸ ਤੋਂ ਬਾਅਦ ਉਹ ਘੱਟੋ ਘੱਟ 1.5-2 ਸਾਲ ਮੰਦਰ ਬੰਦ ਰਹੀ, ਇਹ ਸਾਡੀ ਜਿੱਤ ਸੀ ਕਿ ਵੀ ਉਸ ਮੰਦਰ ਨੂੰ ਬੰਦ ਕੀਤਾ। ਫਿਰ ਉਸ ਤੋਂ ਬਾਅਦ 1928 ਦੇ ਵਿੱਚ ਸਾਈਬਰ ਕਮਿਸ਼ਨ ਆਇਆ, ਅੰਗਰੇਜ਼ਾਂ ਨੇ ਸੋਚਿਆ ਕਿ ਭਾਰਤ ਦੇ ਲੋਕ ਬਗਾਵਤ ਕਰ ਰਹੇ, ਇਹਨਾਂ ਵਿੱਚ ਇੱਕ ਉਹ ਲੋਕ ਨੇ ਜਿਹੜੇ ਨਾ ਉਹ ਕਿਸੇ ਪਾਸੇ ਨੇ, ਹਿੰਦੂ ਉਹਨਾਂ ਨੂੰ ਦਬਾ ਰਹੇ ਨੇ, ਕਿਉਂ ਨਾ ਉਹਨਾਂ ਲੋਕਾਂ ਦੀ ਗੱਲ ਕੀਤੀ ਜਾਵੇ, ਉਹਨਾਂ ਲੋਕਾਂ ਨੂੰ ਕੁਝ ਦਿੱਤਾ ਜਾਵੇ। ਉਹਨਾਂ ਨੇ ਸਾਈਬਰ ਕਮਿਸ਼ਨ ਨੂੰ ਭੇਜਿਆ ਕਿ ਵਿੱਚ ਤੁਸੀਂ ਇਹਨਾਂ ਲੋਕਾਂ ਨੂੰ ਆਰਥਿਕਤਾ ਇਹਨਾਂ ਦੀ ਦੇਖੋ, ਇਹਨਾਂ ਦੀ ਸਮਾਜਿਕ ਵਰਤਾਰਾ ਦੇਖੋ, ਇਹਨਾਂ ਨੂੰ ਕਿਹੜੇ ਹੱਕ ਮਿਲਦੇ ਨੇ ਉਹਨਾਂ ਨੂੰ ਜਾ ਕੇ ਦੇਖੋ। ਜਦੋਂ ਗਾਂਧੀ ਨੂੰ ਪਤਾ ਲੱਗਿਆ ਕਿ ਸਾਈਬਰ ਕਮਿਸ਼ਨ ਜਿਹੜਾ ਹੈ ਇਹਨਾਂ ਲੋਕਾਂ ਦੀ ਗੱਲ ਕਰ ਗਿਆ, ਉਸ ਤੋਂ ਬਾਅਦ ਦੂਜੀ ਗੋਲਡ ਕਾਨਫਰੰਸ ਹੋਈ ਜਾਰਜ ਪੰਜਵੇਂ ਦੇ ਪ੍ਰਧਾਨਗੀ ਹੇਠ,
ਉੱਥੇ ਗੱਲ ਪਾਸ ਕੀਤੀ ਗਈ ਕਿ ਇਹਨਾਂ ਲੋਕਾਂ ਨੂੰ ਕਮਨੂਲ ਅਵਾਰਡ ਦਿੱਤਾ ਜਾਵੇ। ਉਹ ਕਮਨੂਲ ਅਵਾਰਡ ਕੀ ਸੀ? ਉਹਦੇ ਵਿੱਚ ਇਹ ਸੀ, ਇਹ ਜਿਹੜੇ ਦਬੇ ਕੁਚਲੇ ਲੋਕ ਨੇ ਇਹਨਾਂ ਨੂੰ ਰਾਜਨੀਤੀ ਦੇ ਵਿੱਚ ਰਿਜ਼ਰਵੇਸ਼ਨ, ਕਿਉਂਕਿ ਰਾਜ ਤੋਂ ਬਗੈਰ ਕੁਛ ਨਹੀਂ ਮਿਲਦਾ। ਜੇ ਸਾਡੀ ਰਾਜ ਦੇ ਵਿੱਚ ਬੇਅਦਬੀ ਹੋਵੇਗੀ, ਅਸੀਂ ਆਪਣੇ ਜਿਹੜੀਆਂ ਮੰਗਾਂ ਨੇ, ਜਿਹੜੇ ਹੱਕ ਨੇ, ਉਹਨਾਂ ਨੂੰ ਰਾਜਭਾਗ ਤੋਂ ਲੈ ਸਕਾਂਗੇ। ਉਹਦੇ ਵਿੱਚ ਕੀ ਸੀ ਕਿ ਦੋਹਰੀ ਸਾਨੂੰ ਮਿਲੀ ਆਜ਼ਾਦੀ, ਕਿ ਵੀ ਇੱਕ ਵੋਟ ਹੋ ਜਿਹਦੇ ਨਾਲ ਅਸੀਂ ਆਪਣੇ ਭਾਈਚਾਰੇ ਨੂੰ ਚੁਣ ਸਕੀਏ, ਇੱਕ ਵੋਟ ਹੋ ਜਿਹੜੀ ਕਿ ਅਸੀਂ ਦੂਜਿਆਂ ਦੇ ਵਿੱਚ ਭਾਈਵਾਲੀ ਬਣ ਸਕੀਏ, ਤਾਂ ਜੋ ਉਹ ਲੋਕ ਸਾਡੀ ਵੋਟ ਦੇ ਗੁਲਾਮ ਹੋ ਜਾਣ। ਪਰ ਇਹ ਗੱਲ ਗਾਂਧੀ ਨੂੰ ਕਿਵੇਂ ਚੰਗੀ ਲੱਗੀ? ਗਾਂਧੀ ਸਿਰਫ ਕਹਿੰਦਾ ਸੀ ਕਿ ਹਿੰਦੂ ਸਿੱਖ ਤੇ ਮੁਸਲਮਾਨ ਨੂੰ ਹੀ ਅਧਿਕਾਰ ਮਿਲਣੇ ਚਾਹੀਦੇ ਨੇ, ਇਹ ਲੋਕ ਕੁਝ ਨਹੀਂ ਹੈ, ਇਹਨਾਂ ਨੂੰ ਕੋਈ ਅਧਿਕਾਰ ਨਹੀਂ ਮਿਲਣਾ ਚਾਹੀਦਾ। ਉਹਦੇ ਵਿੱਚੋਂ ਨਿਕਲਿਆ ਕੀ ਕਿ ਲੋਕਾਂ ਦੇ ਵਿੱਚ ਜਦੋਂ ਡਾਕਟਰ ਅੰਬੇਦਕਰ ਜੀ ਨੇ ਆਪਣੇ ਵਿਚਾਰ ਲੋਕਾਂ 'ਚ ਰੱਖੇ, ਉਹ ਲੋਕੋ ਇਹ ਜ਼ਿੰਦਗੀ ਨਾਲੋਂ ਮਰ ਜਾਣਾ ਚੰਗਾ। ਸਾਡੀ ਜ਼ਿੰਦਗੀ ਕੀ ਹੈ ਕਿ ਮੂੰਹ ਦੇ ਪੂਰੇ ਉੱਚੇ ਬਣ ਦੇਣੇ, ਪਿੱਛੇ ਝਾੜੀਆਂ ਬਣ ਦੇਣੀਆਂ, ਇਹ ਕੋਈ ਜ਼ਿੰਦਗੀ ਹੈ? ਬਚਪਨ ਵਿੱਚ ਮੈਂ 1948 'ਚ ਜੰਮਿਆ, ਮੈਂ ਜਦੋਂ 5-7 ਸਾਲ ਦਾ ਸੀ, ਮੈਂ ਦੇਖਿਆ ਕਿ ਸਾਨੂੰ ਕਿੰਨੀ ਨਫ਼ਰਤ ਦਿੱਤੀ ਜਾ, ਉਹ ਸਦੀਆਂ ਪਹਿਲਾਂ ਤਾਂ ਪਤਾ ਨਹੀਂ ਕਿੰਨੀ ਕੁ ਨਫ਼ਰਤ ਹੋ। ਉਹ ਲੋਕ ਸਾਡੇ ਬਜ਼ੁਰਗ ਜਿਨ੍ਹਾਂ ਨੇ ਉਸ ਨਫ਼ਰਤ ਨੂੰ ਝੱਲਿਆ, ਡਾਕਟਰ ਅੰਬੇਦਕਰ ਜੀ ਨੇ ਜਿਹੜਾ ਸੇਖ ਝੱਲਿਆ, ਆਪਾਂ ਸਾਰਿਆਂ ਨੂੰ ਪਤਾ ਹੈ ਮੋਦੀ ਉਸ ਪਰ ਕਰਦੀ ਜਾਵਾਂਗਾ। ਤਾਂ ਮੈਂ ਦੱਸਦਾ ਕਿ ਵੀ ਉਹ ਕਮਨੂਲ ਅਵਾਰਡ ਨੂੰ ਦੇ ਖਿਲਾਫ ਗਾਂਧੀ ਜੀ ਨੇ ਇੱਕ ਮਰਨ ਵਰਤ ਰੱਖ ਦਿੱਤਾ ਕਿ ਵੀ ਮੈਂ ਇਹਨਾਂ ਨੂੰ ਇਹ ਹੱਕ ਲੈ ਕੇ ਨਹੀਂ ਦੇਣ ਦਿਆਂਗਾ। ਡਾਕਟਰ ਅੰਬੇਦਕਰ ਜੀ ਨੇ ਦੇਖਿਆ ਕਿ ਵੀ ਮੇਰੇ ਲੋਕ ਜਿਹੜੇ ਜੇ ਮੁੱਠੀ ਭਰਦੇ ਹਜੇ ਜਾਗਰੂਕ ਨਹੀਂ, ਇਹ ਹਿੰਦੂ ਪਹਿਲਾਂ ਤੋਂ ਜਾਗਰੂਕ ਨੇ, ਜੇਕਰ ਗਾਂਧੀ ਦੇ ਮਗਰ ਲੱਗ ਕੇ ਹੋ ਸਕਦਾ ਖੂਨ ਖਰਾਬਾ ਹੋ ਜਾਵੇ, ਹੋ ਸਕਦਾ ਸਾਨੂੰ ਕੁੱਟਿਆ ਜਾਵੇ, ਮਾਰਿਆ ਜਾਵੇ, ਅੰਗਰੇਜ਼ ਲੋਕ ਵੀ ਇਹਨਾਂ ਦੀ ਹਾਮੀ ਭਰਦੇ ਨੇ, ਤਾਂ ਮਜ਼ਬੂਰ ਉਹਨਾਂ ਨੂੰ ਕਾਨੂੰਨਾਂ ਪੈਕਟ ਦੇ ਸਮਝੌਤਾ ਕਰ। ਉਹ ਸਮਝੌਤਾ ਕੀ ਸੀ? ਉਹ ਕੋਈ ਮਾੜਾ ਸਮਝੌਤਾ ਨਹੀਂ ਸੀ, ਉਹ ਸੀ ਕਿ ਰਾਜਨੀਤੀ ਦੇ ਵਿੱਚ ਸਾਨੂੰ ਰਿਜ਼ਰਵੇਸ਼ਨ ਦਿੱਤੀ ਜਾਵੇ, ਐਜੂਕੇਸ਼ਨ ਦੇ ਵਿੱਚ ਰਿਜ਼ਰਵੇਸ਼ਨ ਦਿੱਤੀ ਜਾਵੇ, ਪੜ੍ਹ ਲਿਖ ਕੇ ਜਿਹੜੇ ਵੀ ਬੰਦੇ ਪੜ੍ਹਦੇ ਸੀ ਉਹਨਾਂ ਨੂੰ ਰਿਜ਼ਰਵੇਸ਼ਨ ਦਿੱਤੀ ਜਾਵੇ, ਤਾਂ ਜੋ ਇਹਨਾਂ ਲੋਕਾਂ ਦੇ ਵਿੱਚ ਸਾਡਾ ਸਮਾਜਿਕ ਰੁਤਬਾ ਬਣ ਸਕੇ, ਆਰਥਿਕ ਰੁਤਬਾ ਬਣ ਸਕੇ। ਉਹ ਪੂਨਾ ਬੈਂਕ 1935 ਦੇ ਵਿੱਚ ਉਸਨੂੰ ਸਰਕਾਰੀ ਮਾਨਤਾ ਮਿਲੀ। ਤਾਂ ਮੇਰੇ ਕਹਿਣ ਤੋਂ ਭਾਵ ਹੈ ਗਾਂਧੀ ਨੇ ਕਦੇ ਵੀ ਸਾਡਾ ਭਲਾ ਨਹੀਂ ਚਾਹਿਆ, ਅੱਜ ਵੀ ਅਸੀਂ ਉਹਨੂੰ ਬਾਪੂ ਕਹਿੰਦੇ। ਉਹ ਮੇਰੀ ਕੌਮ ਦਾ ਕਦੇ ਬਾਪੂ ਬਣ ਹੀ ਨਹੀਂ ਸਕਦਾ, ਉਹ ਗੁਲਾਮ ਜਿਹਨੇ ਸਾਡੀ ਕੌਮ ਨੂੰ ਸਦੀਆਂ ਤੱਕ ਲਤਾੜਿਆ, ਮੈਂ ਉਹਨੂੰ ਕਦੇ ਵੀ ਬਾਪੂ ਨਹੀਂ ਕਹਿ ਸਕਦਾ, ਹੋਊਗਾ ਉਹਨਾਂ ਦਾ ਬਾਪੂ ਜਿਹਨਾਂ ਦਾ ਹੈ। ਸੋ ਵੀਰੋ, ਪੂਨਾ ਪੈਕਟ ਇੱਕ ਸਮਝੌਤਾ ਹੈ, ਡਾਕਟਰ ਅੰਬੇਦਕਰ ਜੀ ਨੇ ਸਾਨੂੰ ਲੈ ਕੇ ਦਿੱਤਾ ਕਿ ਜਿਹਦੇ ਸਹਾਰੇ ਅੱਜ ਤੱਕ ਅਸੀਂ ਪੜ੍ਹੇ ਹਾਂ। ਪਰ ਇਹ ਸਮਝੌਤਾ ਕੁਝ ਕੁ ਪਿਛਲੇ ਦਿਨਾਂ ਤੋਂ ਇਹ ਵੀ ਰੁੜ ਗਿਆ, ਕਿਉਂਕਿ ਸਾਰਾ ਕੁਝ ਹੀ ਪ੍ਰਾਈਵੇਟ ਹੋ ਰਿਹਾ। ਪ੍ਰਾਈਵੇਟ ਕੋਈ ਇਹੋ ਜਿਹਾ ਕੋਈ ਕਾਨੂੰਨ ਨਹੀਂ ਜਿਹਦੇ ਵਿੱਚ ਰਿਜ਼ਰਵੇਸ਼ਨ ਲਾਗੂ ਕੀਤੀ ਜਾ ਸਕੇ। ਅੱਛਾ, ਪੜ੍ਹਾਈ ਵਾਲੇ ਕੀ ਕਹਿੰਦੇ ਨੇ? ਪੜ੍ਹਾਈ ਵਾਲੇ ਕਹਿੰਦੇ ਨੇ ਕਿ ਬਈ ਆਹ ਜਿਹੜੇ ਬੜੇ ਕਾਰਖਾਨੇਦਾਰ ਨੇ, ਉਹ ਕਹਿੰਦੇ ਸਾਨੂੰ ਤਾਂ ਫੁਰ ਕਰਨ ਵਾਲਾ ਅੰਗਰੇਜ਼ੀ ਵਾਲਾ ਬੰਦਾ ਚਾਹੀਦਾ। ਮੇਰੀ ਕੌਮ ਕੋਲ ਇੰਨੇ ਪੈਸੇ ਜਿਹੜੇ ਕਿ ਆਪਣੇ ਬੱਚਿਆਂ ਨੂੰ ਅੰਗਰੇਜ਼ੀ ਸਕੂਲਾਂ 'ਚ ਦਿੱਤਾ ਸੀ, ਤਾਂ ਇਹਦਾ ਮਤਲਬ ਹੋਇਆ ਉਹ ਗੁਲਾਮੀ ਜਿਹੜੀ ਪਹਿਲਾਂ ਮੇਰੇ ਬਜ਼ੁਰਗਾਂ ਨੇ ਚੱਲੀ ਸੀ, ਆਉਣ ਵਾਲੇ ਸਮਿਆਂ 'ਚ ਫਿਰ ਅਸੀਂ ਗੁਲਾਮ ਹੋਣ ਜਾ ਰਹੇ ਹਾਂ। ਸਾਡੇ ਬੱਚੇ ਪੜ੍ਹਨਗੇ ਨਹੀਂ, ਅਨਪੜ੍ਹ ਰਹਿਣਗੇ, ਤਾਂ ਉਹ ਅਸੀਂ ਗੁਲਾਮ ਹੋ ਜਾਵਾਂਗੇ। ਆ ਤੁਸੀਂ ਦੇਖੋ, ਇੱਕ ਸਰਕਾਰ ਨੇ ਹੋਰ ਬਹੁਤ ਵੱਡੀ ਕਸੂਰ ਪਾਈ ਹੋਈ ਹੈ ਕਿ 8ਵੀਂ ਤੱਕ ਐਸੀ ਬੱਚਾ ਫੇਲ ਹੀ ਨਹੀਂ ਕਰਦਾ। ਉਹ ਜਿਹੜਾ ਫੇਲ ਹੀ ਨਹੀਂ ਕਰਨਾ, ਉਹਦੇ ਕੋਲ ਐਜੂਕੇਸ਼ਨ ਕਿਵੇਂ ਆਊਗੀ? ਬੱਚੇ ਘਰੇ ਚਲੇ ਜਾਂਦੇ ਨੇ, ਹਾਜ਼ਰੀ ਲੱਗਦੀ ਰਹਿੰਦੀ ਹੈ। ਇਹ ਇੱਕ ਬਹੁਤ ਵੱਡੀ ਚਲਾਕੀ ਹੈ, ਇਹ ਛਾਤਰ ਦਿਮਾਗ ਦੀ ਚਲਾਕੀ ਹੈ ਕਿ ਇਹ ਲੋਕ ਕਿਤੇ ਪੜ੍ਹ ਨਾ ਜਾਣ।
ਇਹ ਸਾਡੇ ਗੁਲਾਮ ਵੀ ਬੜੇ ਰਹਿਣ। ਇਸ ਗੱਲ ਦੇ ਖਿਲਾਫ ਆਪਾਂ ਨੂੰ ਰੋਲਾ ਪਾਉਣਾ ਚਾਹੀਦਾ ਕਿ ਬਈ ਸਾਡੇ ਬੱਚਿਆਂ ਨੂੰ ਜਿਹੜੀ ਉਹਨਾਂ ਦੀ ਐਜੂਕੇਸ਼ਨ ਹੈ, ਜਿਹੜੀ ਉਹਨਾਂ ਦਾ ਦਿਮਾਗ ਆ, ਜੇ ਇੱਕ ਸਾਲ ਫੇਲ ਹੋ ਜੂ ਅਗਲੇ ਸਾਲ ਵਧੀਆ ਚੱਲ ਸਕਦਾ। ਪਰ ਜਦੋਂ ਅਸੀਂ ਅਗਲੀ ਜਮਾਤ ਕਰ ਦਿੰਦੇ ਹਾਂ ਫੇਲ, ਉਹ ਅਸੀਂ ਬਲੈਕ ਬੱਚੇ ਨੂੰ ਨਾ ਉਹ ਮੁਰਲੀ ਜਮਾਤ ਚ ਪੜ੍ਹਦਾ ਤੇ ਨਾ ਥੱਲੇ ਜੁਗਦਾ ਰਹੇ, ਉਹ ਕੁਛ ਵੀ ਨਹੀਂ ਹੈ, ਉਹਨੂੰ ਕੱਖ ਨਹੀਂ ਆਉਂਦਾ ਹੈ। ਤਾਂ ਸਰਕਾਰੀ ਸਕੂਲਾਂ ਚ ਇਹ ਰੁਝਾਨ ਚੁਣਿਆ ਤਾਂ ਅੰਗਰੇਜ਼ੀ ਸਕੂਲਾਂ ਚ ਅਸੀਂ ਪੜ੍ਹ ਨਹੀਂ ਸਕਦੇ, ਤਾਂ ਮੇਰੇ ਬੱਚੇ ਕਿੱਥੇ, ਮੇਰੇ ਪੇਂਡੂ ਬੱਚੇ ਕਿੱਥੇ ਪੜ੍ਹਨ। ਪੇਂਡੂ ਵਸੋਂ ਜਿਹੜੀ ਆ ਉਹ 80% ਹੈ ਤੇ ਜਿਹੜੀ ਸ਼ਹਿਰੀ ਵਸੋਂ ਹੈ 20% ਹੈ। ਮੇਰੇ ਲੋਕ ਜਿਹੜੇ ਪੜ੍ਹ ਲਿਖ ਕੇ ਸ਼ਹਿਰ ਦੇ ਵਿੱਚ ਚਲੇ ਗਏ ਉਹਨਾਂ ਦੇ ਬੱਚੇ, ਪਰ ਉਹਨਾਂ ਦੀ ਆਰਥਿਕਤਾ ਵੀ ਇੰਨੀ ਬਹੁਤੀ ਵਧੀਆ ਨਹੀਂ। ਐਵੇਂ ਬਹਿ ਮੈਂ ਉਹਨਾਂ ਨੂੰ ਭਰਮ ਪਾਲਦੇ ਹਾਂ ਅਸੀਂ, ਉਹਨਾਂ ਦੇ ਬੱਚੇ ਵੀ ਡਾਕਟਰ ਇੰਜੀਨੀਅਰ ਨਹੀਂ ਬਣ ਸਕਦੇ, ਉਹਨਾਂ ਦੇ ਬੱਚੇ ਵੀ ਕਿਤੇ 3 ਕਲਾਸ ਕਿਤੇ ਐਡਜਸਟ ਹੋ ਜਾਂਦੇ ਨੇ, ਕੋਈ ਬਹੁਤੀ ਗੱਲ ਨਹੀਂ। ਸੋ ਮੈਂ ਕਰਿਆ ਕੀ ਜਾਵੇ, ਕਿਉਂਕਿ ਜਿਸ ਦੇਸ਼ ਵਿੱਚ ਐਜੂਕੇਸ਼ਨ ਨਹੀਂ, ਜਿਹਦੇ ਕੋਲ ਗਿਆਨ ਨਹੀਂ, ਉਹ ਕੀ ਹੈ, ਉਹ ਢੋਲ ਹੈ, ਪਸ਼ੂ ਹੈ। ਤਾਂ ਮਨੁੱਖ ਕੋਲ ਕੀ ਚਾਹੀਦਾ, 3 ਬਲ ਚਾਹੀਦੇ ਨੇ ਮਨੁੱਖ ਨੂੰ। ਇੱਕ ਕੀ ਹੈ, ਗਿਆਨ ਬਲ, ਬੁੱਧੀ ਬਲ। ਦੂਜਾ ਕੀ ਹੈ, ਦੂਜਾ ਸਾਡਾ ਹੈਗਾ ਬਾਜੂ ਬਲ। ਤੀਜਾ ਕੀ ਹੈ ਸਾਡੇ ਕੋਲ, ਧਨ ਬਲ। ਬੁੱਧੀ ਬਲ ਕੀ ਹੈ ਮੇਰੇ ਪਿਆਰੇ ਵੀਰੋ, ਬੁੱਧੀ ਦਾ ਮਤਲਬ ਕੀ ਹੈ ਕਿ ਅਸੀਂ ਪੜ੍ਹਦੇ ਹਾਂ 2 ਤਰ੍ਹਾਂ ਦੇ ਆ, ਲਿਟਰੇਸੀ ਤੇ ਐਜੂਕੇਸ਼ਨ। ਲਿਟਰੇਸੀ ਦਾ ਮਤਲਬ ਹੈ ਕਿ ਵਿਦਿਆ ਦਾ ਗਿਆਨ ਲੈਣਾ, ਮੈਂ ਡਾਕਟਰ ਬਣ ਗਿਆ, ਮੈਂ ਇੰਜੀਨੀਅਰ ਬਣ ਗਿਆ, ਪਰ ਮੈਂ ਸਮਾਜਿਕ ਵਰਤਾਰੇ ਦਾ ਉਮਾਲਾ ਨਹੀਂ ਬਣਿਆ। ਮੈਂ ਆਪਣੇ ਭਾਈ ਦੇ ਦੁੱਖ ਨੂੰ ਨਹੀਂ ਸਮਝਿਆ, ਮੈਂ ਆਪਣੇ ਪਰਿਵਾਰ ਨੂੰ ਨਹੀਂ ਸਮਝਿਆ, ਮੈਂ ਆਪਣੇ ਭਾਈਚਾਰੇ ਨੂੰ ਨਹੀਂ ਸਮਝਿਆ। ਮੇਰੀ ਉਹ ਲਿਟਰੇਸੀ ਕਿਸੇ ਕੰਮ ਦੀ ਨਹੀਂ, ਸਗੋਂ ਪਾੜਾ ਪਾ ਲਿਆ ਉਹ ਮੁੰਡਿਆ, ਕੱਪੜੇ ਚੱਜ ਦੇ ਪਾ ਕੇ ਸ਼ਹਿਰ ਆਈ ਨਹੀਂ ਹੋਈ ਨਾ, ਉਹ ਬਾਪੂ ਉਹ ਕਿਤੇ ਵੱਡੇ ਦੇ ਕੱਪੜੇ ਨਾ ਪਾ ਕੇ ਆ ਜੀ। ਹੰਕਾਰ ਪੈਦਾ ਕਰਦੀ ਹੈ, ਪਰ ਐਜੂਕੇਸ਼ਨ ਦੀ ਲੋੜ ਹੈ। ਐਜੂਕੇਸ਼ਨ ਕੀ ਹੈ, ਅਸੀਂ ਲਿਟਰੇਸੀ ਹਾਸਲ ਕਰ ਲਈ, ਲਿਟਰੇਸੀ ਦੇ ਮਾਧਿਅਮ ਤੋਂ ਅਸੀਂ ਇਹ ਜਾਂਚ ਲਿਆ ਕਿ ਮੇਰਾ ਭਾਈ ਵੀ ਹੁੰਦਾ,